सो गुड मॉर्निंग। फिलहाल मैं कैमरे के मूहरे नहीं आ सकता, पर अज का मौसम देखो तुसीं कितना वधिया है पिया, बदल ही बदल, ठंडा मौसम। अज आपां किते जाके आवांगे। सो पहले मेरा इरादा ही सवेरे उठ के उन्हें धो दिता जाए, पर मैं जो उठ के देखा भी बदल होए पे ने, मैं क्या इन्हूं धोण का कोई फायदा नहीं है। मैं क्या दोने फिर धो देंदे। ये भी बहुत गंदा होया पिया, वो भी बहुत गंदा। ये तो जिदन असीं लुधियाने गए उदन बुरे हाल हो गए, सारे राह मींह आउण लगे, सिर्फ थोड़ी धुप्प निकली सी। इसदी सर्विस कराउण वाली आ, ये भी कराउने जल्दी तो जल्दी। ते बाकी बहुत वधिया होया पिया अज मौसम, ठंडा। हुण ना जिवें ओह होण लग गया, गर्मी नहीं हैगी। गर्मी दुपहरियां जे किते धुप्प निकली उदों थोड़ी गर्मी आ, भी बाहर जाण लगे उदां गर्मी नहीं हैगी। हुण घट गई, बहुत गर्मी घट गई। सो ये भी कई दिनों का इत्थे रुली जाता सीगा। कदे उत्थे पिया समान सारा लोहा इकट्ठा करके देने वाला, तो आउंदा ही नहीं हैगा गली च कोई बेचण बूचण नूं। मैं जिद्दण आया उदन बेच बूच देवांगे। तो मैं क्या भी रुली जाता सीगा, कदे उत्थे पिया कदे इत्थे। अज इत्थे टंग ही दिता, अज नहीं 2 दिन हो गए। मम्मी ने टंगता, पानी रखता, रोटियां वगैरह रखती। हुण चिड़ियां चुड़ियां आउणगियां। सो लो जी, आपां ADMN ब्लॉक। इत्थे थोड़ा काम सीगा डैडी नूं, ते मींह पैण लग गया। मैं कहा चलो आपां गड्डी ले जाने आ। ਇੱਥੇ ਆ ਕੇ ਦੇਖਿਆ ਤੇ ਮੀਂਹ ਜ਼ਿਆਦਾ ਤੇਜ਼ ਹੋ ਗਿਆ, ਪਰ ਸਵਾਦ ਆਉਂਦਾ ਇਹਨਾਂ ਦਿਨਾਂ ਦੇ ਵਿੱਚ। ਮਤਲਬ ਕਿ ਮੀਂਹ ਦੇ ਵਿੱਚ ਗੱਡੀ ਚਲਾ ਕੇ ਬਹੁਤ ਸਵਾਦ ਆਉਂਦਾ, ਕੀ ਦੱਸੇ ਹੁਣ, ਇਹ ਬਿਆਨ ਨਹੀਂ ਕਰ ਸਕਦਾ। ਦੂਜੀ ਗੱਲ, ਇਹ ਅੱਜ ਦੀ ਵੀਡੀਓ ਦੇ ਵਿੱਚ ਮੈਂ ਆਪਣੀ ਸ਼ਕਲ ਨਹੀਂ ਦਿਖਾਊਂਗਾ, ਬਿਲਕੁਲ ਵੀ ਨਹੀਂ ਦਿਖਾਊਂਗਾ। 1 ਮਿੰਟ ਤਾਂ ਵੱਡੀ ਗੱਲ ਹੋ ਗਈ, 2 ਸੈਕਿੰਡ ਵਾਸਤੇ ਵੀ ਨਹੀਂ ਦਿਖਾਊਂਗਾ। ਸਾਰੀ ਵੀਡੀਓ ਇੱਦਾਂ ਹੀ ਚੱਲੂਗੀ ਮੇਰੀ ਸ਼ਕਲ ਤੋਂ ਬਿਨਾਂ। ਜੋ ਵੀ ਗੱਲਬਾਤ ਹੋਊਗੀ ਕੈਮਰਾ ਸਾਹਮਣੇ ਰੱਖ ਕੇ फिर सारी गलबात होगी, उदा सिर्फ दिखाया जाएगा, होर कुछ भी नहीं। ये पिछे की कारण है, कोई खास वो भी नहीं है, वजह भी नहीं है कोई खास, बस मतलब वैसे ही। सो बस मींह का आनंद लो, घैंट हो रहा काम। सो अंदर एडम ब्लॉक दे इन्ना मींह पैंदा सी, इत्थे आके घट गया, जम्मा ही बंद, 0 हो गया। मतलब कि किलोमीटर ते आके पता लग गया भी मींह पैंदा कि नहीं। हाँ नहीं तो इदा पईयां है इत्थे कदे पईयां तू क्यों पईयां इत्थे तू? चल हेलो कर कनी हेलो आप हाथ फड़ना पैंदा। हाँ जी हो सो गाइस, ये अपनी ठंडी सड़क कपूरथला, ते मैं कपूरथले पहुंच गया। देख लो नालों नाल ही पहला उत्थे दफ्तर गए, दफ्तरों घर तो फिर कपूरथले मॉम डैड नाल मैं आया। उन्होंने काम सी थोड़ा जिहा, उत्थे गए ने। मैं आपां बैठे हाँ सेफ्टी वास्ते गड्डी दे विच, क्योंकि इत्थे गड्डी लाउणी अलाउड नहीं हैगी। जे मैं ला के चले भी जावां ते की पता आउंदियां नूं गड्डी दिखे ही ना, मतलब तुसीं समझदे हो। ਤੇ ਤਾਂ ਕਰਕੇ ਆਪਾਂ ਵਿੱਚ ਬੈਠੇ ਹਾਂ, ਨਾਲ ਆਪਾਂ ਗਾਣੇ ਚੱਲੀ ਜਾਂਦੇ ਨੇ। ਫਿਲਹਾਲ ਤਾਂ ਵੀਡੀਓ ਕਰਕੇ ਬੰਦ ਕੀਤੇ ਨੇ, ਮਤਲਬ ਨਾਲ ਸੁਣੀ ਆ ਰਿਹਾ ਮੈਂ। ਤੇ ਦੇਖੋ ਕਿ ਕੀ ਬਣਦਾ। ਬਾਕੀ ਇਸ ਕੰਮ ਤੋਂ ਬਾਅਦ ਸਿਸਟਰ ਨੂੰ ਲੈਣ ਜਾਣਾ, ਉਹ ਫ੍ਰੀ ਹੋ ਗਈ ਹੋਣੀ ਆਪਣੇ ਇੰਸਟੀਚਿਊਟ ਤੋਂ। ਫਿਰ ਆਪਾਂ ਘਰੇ ਜਾਵਾਂਗੇ। ਸੋ ਇੱਕ ਪਾਸੇ ਖੜਾ ਮੈਂ ਤੇ ਦੂਜੇ ਪਾਸੇ ਮੇਰੀ ਮੈਗੀ ਬਣ ਰਹੀ ਹੈ। मेरा जो रोटी खाने जी नहीं कर रही, मैं कहा जो मैगी खाने। तो फिर एक पासे पैन लगे दुध च पत्ती, तो बनी दाल। पर आप इनू थोड़ा अज नहीं खावे, क्योंकि दाल हो रही है किन्ने दिनों की। तो फिलहाल दुध च पत्ती तो मैगी। सो लो भी वीरो, GoPro 10 लॉन्च हो गया, तो मेरी पूरी कोशिश है इनू लैण दे लई। ते ਇਹਨੂੰ ਆਪਾਂ ਸੇਲ ਕਰ ਦੇਣਾ। ਚਲਾਇਆ ਬਹੁਤ ਘੱਟ ਆ, ਤੁਸੀਂ ਵੀ ਦੇਖਿਆ ਕਿੰਨੀ ਕੁ ਵੀਡੀਓ ਕਿਤੇ ਪਾਈਆਂ ਇਹਦੇ ਨਾਲ। ਤੇ ਇਹ ਚੀਜ਼ ਚਾਹੀਦੀ ਆ ਮੈਨੂੰ, ਬਿਗਨਰਸ ਲਈ ਆ ਸਹੀ ਆ। ਜਿਹਨੇ ਸ਼ੁਰੂਆਤ ਕਰਨੀ ਹੈ ਕਿਸੇ ਵੀ ਵੀਡੀਓ ਵਾਸਤੇ, ਉਹਦੇ ਲਈ ਬਹੁਤ ਵਧੀਆ ਹੈ। ਹੁਣ ਮੈਨੂੰ ਥੋੜੇ ਜਿਹਾ ਨਾ ਕਮੀਆਂ ਲੱਗਦੀਆਂ ਹੁੰਦੀਆਂ ਮੇਰੇ ਅਕੋਰਡਿੰਗਲੀ, ਇਹਦੇ ਵਿੱਚ ਕੁਛ ਕੁ ਕਮੀਆਂ ਨੇ, ਤੇ ਇਹ ਪ੍ਰੋਪਰ ਹੈ। ਇੱਕ ਇਹ ਤਾਂ ਕੋਸ਼ਿਸ਼ ਮੇਰੀ ਪੂਰੀ ਆ ਵੀ ਇਹ ਲਵਾਂ। ਤੇ ਦੂਜਾ ਇੱਕ ਹੋਰ ਚੀਜ਼ ਆ, ਇਹ ਤਾਂ ਜੇ ਕਿਸੇ ਨੇ ਲੈਣਾ ਹੋਇਆ ਤਾਂ ਮੈਨੂੰ ਮੈਸੇਜ ਕਰ ਸਕਦਾ ਪਰਸਨਲੀ, ਇੰਸਟਾਗ੍ਰਾਮ ਤੇ ਡਾਇਰੈਕਟ ਮੈਸੇਜ ਕਰ ਲਿਓ। ID ਥੱਲੇ ਦਿੱਤੀ ਹੋਈ ਆ ਡਿਸਕ੍ਰਿਪਸ਼ਨ ਦੇ ਵਿੱਚ,
ਮਤਲਬ ਕਿ ਫੁੱਲ ਰਿਸਪੌਂਸ ਮਿਲੂਗਾ। ਵਧੀਆ ਆ। ਤੁਸੀਂ ਵੀ ਦੇਖਿਆ ਕਿੰਨਾ ਕੁ ਚਿਰ ਚੱਲਿਆ ਹੋਇਆ ਹੈ, ਬਹੁਤ ਘੱਟ। ਜੇ ਤੁਸੀਂ ਸਾਰੀ ਵੀਡੀਓ ਦੇਖੀ ਹੋਈ ਆ ਫਿਰ ਤੁਹਾਨੂੰ ਪਤਾ ਹੋਣਾ, ਕਿਉਂਕਿ ਮੈਂ ਜਦੋਂ ਵੀ ਇਹਨਾਂ ਵੀਡੀਓ ਸ਼ੂਟ ਕਰਦਾ ਸੀ ਦੱਸ ਕੇ ਕਰਦਾ ਸੀ ਵੀ ਅੱਜ ਮੈਂ ਓਸਮੋ ਦੇ ਨਾਲ ਸ਼ੂਟ ਕਰ ਰਿਹਾ। ਕੋਈ ਕਿਸੇ ਤਰ੍ਹਾਂ ਦਾ ਸਕ੍ਰੈਚ ਤੱਕ ਕੁਝ ਨਹੀਂ ਹੈਗਾ, ਬਿਲਕੁਲ ਪ੍ਰੋਪਰ ਆ। ਮੇਰੇ ਉੱਤੇ ਸਕਰੀਨ ਪ੍ਰੋਟੈਕਟਰ ਚਾੜੇ ਹੋਏ ਨੇ, ਇੱਧਰ ਵੀ ਆ ਥੋੜ੍ਹਾ ਜਿਹਾ ਸਕਰੀਨ ਪ੍ਰੋਟੈਕਟਰ ਕਰੈਕ ਹੋ ਗਿਆ। ਇਹ ਆਪਾਂ ਲਾ ਕੇ ਬਦਲ ਦੇਵਾਂਗੇ। ਮਤਲਬ ਲੈਂਸ ਨੂੰ ਕੁਛ ਨਹੀਂ ਹੋਇਆ, ਸਿਰਫ ਉੱਤੇ ਜਿਹੜਾ ਗਾਰਡ ਚੜ੍ਹਿਆ ਹੁੰਦਾ, ਜਿੱਦਾਂ ਫੋਨਾਂ ਦੇ ਗਾਰਡ ਚੜ੍ਹਿਆ ਹੁੰਦਾ, ਉਹ ਥੋੜ੍ਹਾ ਜਿਹਾ ਤੜਕ ਗਿਆ। ਆ ਵੀ ਠੀਕ ਆ। ਮਾਈਕ ਨਹੀਂ ਦੇਣਾ, ਸਿਰਫ ਅਡਾਪਟਰ ਅਤੇ ਕੈਮਰਾ। ਜੇ ਕਿਸੇ ਨੇ ਲੈਣਾ ਹੋਇਆ ਤਾਂ ਮੈਨੂੰ ਮੈਸੇਜ ਕਰ ਸਕਦਾ। ਅਤੇ ਆਪਣੀ ਆਹ ਨੀਡ ਹੈ, ਫੁੱਲ ਲਵਾਂਗੇ ਇੱਕ ਆਹ ਅਤੇ ਦੂਜਾ ਮੈਂ ਦਿਖਾਉਣਾ। ਸੋ ਪੇਸ਼ ਹੈ ਤੁਹਾਡੇ ਸਾਹਮਣੇ। ਕਿਉਂ ਆ ਦੇ ਫੁੱਲ ਨੀਡ ਹੈ ਇਸ ਚੀਜ਼ ਦੀ, ਫੁੱਲ ਨੀਡ। ਇਹ ਚੀਜ਼ ਚਾਹੀਦੀ ਆ ਮੈਨੂੰ, ਕਿਉਂਕਿ ਜਿਹਨੇ ਆਈਫੋਨ ਚਲਾਇਆ ਹੁੰਦਾ ਉਹਨੂੰ ਪਤਾ ਹੁੰਦਾ ਵੀ ਇਹਦੇ 'ਚ ਕੀ ਚੀਜ਼ਾਂ ਹੈਗੀਆਂ, ਐਂਡਰੋਇਡ 'ਚ ਕੀ ਚੀਜ਼ਾਂ। ਕਿਤੇ ਕਿਤੇ ਜੇ ਤੁਹਾਨੂੰ ਮੈਂ ਦੱਸਾਂ ਵੀ ਐਂਡਰੋਇਡ ਵੀ ਉਸ ਜਗ੍ਹਾ 'ਤੇ ਕੰਮ ਆਉਂਦਾ ਜਿੱਥੇ ਆਈਫੋਨ ਕੰਮ ਨਹੀਂ ਆਉਂਦਾ। ਜਿੱਦਾਂ ਹੁਣ ਜੇ ਮੰਨ ਲਓ ਜੇ ਆਪਾਂ ਐਪਲ ਟੂ ਵਿੰਡੋਜ਼ ਦੇ ਵਿੱਚ ਟਰਾਂਸਫਰ ਫਾਈਲ ਹੋ ਜਾਂਦੀ ਹੈ, ਪਰ ਵਿੰਡੋ ਤੋਂ ਐਪਲ ਟਰਾਂਸਫਰ ਫਾਈਲ ਨਹੀਂ ਹੁੰਦੀ। ਇਹ ਨਹੀਂ ਪਤਾ ਕਿਉਂ ਨਹੀਂ ਹੁੰਦੀ। ਜੇ ਐਪਲ ਟੂ ਐਪਲ ਕਰੀਏ ਫਿਰ ਤਾਂ ਤੁਹਾਨੂੰ ਪਤਾ 에ਅਰ ਡਰੋਪ ਨਾਲ ਸਾਰਾ ਕੁਝ ਹੋ ਜਾਂਦਾ। ਪਰ ਫੁੱਲ ਨੀਡ ਹੈ ਇਸ ਚੀਜ਼ ਦੀ, ਕਿਉਂਕਿ 11 ਜਿਹੜਾ ਮੈਂ ਯੂਜ਼ ਕਰ ਰਿਹਾ ਇਹਦੇ ਵਿੱਚ ਉਹ ਚੀਜ਼ ਨਹੀਂ ਹੈਗੀ ਜਿਹੜੀ ਇਹਦੇ ਵਿੱਚ ਆ ਗਈ ਹੈ। ਚਾਹੇ ਕਿੱਦਾਂ ਉਹ ਪਾਣੀ, ਉਹ ਗਮਲਾ ਸੁੱਕਾ ਹੈ, ਪਾਣੀ ਪਾ, ਪਾਣੀ ਦੇਖ, ਪਾਣੀ ਪਾ। ਓਕੇ ਚਲੋ ਪਾਣੀ ਪਾਉਣ ਦਾ ਟਾਈਮ ਆ ਗਿਆ ਹੈ। ਪਾਣੀ ਪਾਉਣ ਦਾ ਐ ਕਰੀ, ਮੈਂ ਉਹ ਕਰਦਾ ਆ ਮੇਰੇ ਹੌਰਨ ਦੇ ਕਵਰ, ਇਹਨੂੰ ਇਸ ਸਾਈਡ ਤੇ ਲਾ ਦਿੰਦੇ ਆ। ਦੇਖਿਓ ਇੱਕ ਚੀਜ਼ ਦਿਖਾਉਣਾ, ਦੇਖਿਓ ਕਿੱਦਾਂ ਭੱਜਦੀ। ਮੋਟਰ ਵੀ ਚਲਾ ਦੀ ਨਾਲ ਉਹਦੀ ਆਹ ਕਿੱਦਾਂ ਭੱਜੀਆਂ। ਸੋ ਸੌਰੀ ਟੂ ਸੇ। ਵਾਪਸ ਆ ਜਾ ਕੋਈ ਨਹੀਂ ਪਾਉਂਦਾ ਤੇਰੇ ਤੇ। ਆ ਜਾ। ਗਮਲਾ ਸੁੱਕਿਆ ਪਿਆ ਸੀ ਜਮਾਂ ਹੀ, ਮੈਂ ਕਿਹਾ ਪਾਣੀ ਪਾ ਦਈਏ ਤੇ। ਵੈਸੇ ਤਾਂ ਮੇਰੀ ਨਜ਼ਰ ਗਈ ਨਹੀਂ, ਮੰਮੀ ਦੀ ਨਜ਼ਰ ਗਈ ਸੀ। ਅੱਜ ਨਾਲੇ ਇੰਨਾ ਮੀਂਹ ਪਿਆ, ਨਾਲੇ ਮੈਂ ਕਿਹਾ ਅੱਜ ਇੰਨਾ ਮੀਂਹ ਪਿਆ ਇਹਨਾਂ 'ਚ ਇੱਕ ਵੀ ਮਤਲਬ ਇੱਥੇ ਗਿੱਲਾ ਨਹੀਂ ਹੋਇਆ, ਇੱਕ ਵੀ ਬੂਟੇ ਨੂੰ ਪਾਣੀ ਲੱਗਿਆ, ਸਾਰਾ ਇਹਨੇ ਰੋਕ ਲਿਆ। ਇਹ ਜਦੋਂ ਜਿੱਦਣ ਸੈੱਟ ਕੀਤੇ ਸੀ ਨਾ, ਇਹ ਬੈਂਡ ਵੱਜ ਗਈ ਸੀ, ਏਡੇ ਭਾਰੀ ਨੇ ਇਹ। ਆ ਘਾਹ ਬੜਾ ਉੱਗਿਆ ਦਾ, ਦੋ ਰੋਜ਼ ਕੱਢਦਾ ਮੈਂ। ਰੋਜ਼ ਕਿੱਥੇ ਕੱਢਦਾ ਮੈਂ? ਉਹ ਜਿਹੜਾ ਗੱਡੀ ਥੱਲੇ ਰਹਿੰਦਾ ਉਹ ਏਡਾ ਲੰਮਾ ਹੋ ਜਾਂਦਾ, ਉਹ ਤੇ ਖਾਸਾ ਲੰਮਾ। ਲੈ ਕੇ ਕੱਢ ਨੇ ਘਾਹ। ਨਿਗਾਹ ਦੀ ਇੱਥੇ ਹੀ ਆ, ਇੱਥੇ ਆ ਨਿਗਾਹ ਦੀ। ਆ ਦੇਖ, ਇੱਕ ਮਿੰਟ ਦੇਖੀ ਉਹਦਾ ਪੂੰਛ ਲਦੀ ਉਹਦੇ ਉਹੀ ਤੇ ਕਰੇ, ਨਿਗਾਹ ਦੀ ਇੱਥੇ ਹੀ ਆ। ਡੱਬਾ ਦੇਖ ਓਏ ਅੱਜ ਆਪਾਂ ਗੱਡੀ ਏਦਾਂ ਲਾਤੀ ਸੀ ਰਾਤ। ਹਾਂ ਇੱਥੇ ਸਵੇਰੇ ਬੈਠਣ ਦਾ ਬਹੁਤ ਸਵਾਦ ਹੁੰਦਾ ਯਾਰ, ਠੰਡਾ ਹੁੰਦਾ ਅੱਜ ਕੱਲ੍ਹ ਮੌਸਮ, ਘੈਂਟ ਦਾ ਕੰਮ ਹੈ ਨਾ। ਸੋਮਨ ਉਹ ਕੀਤਾ ਹੋਇਆ ਪਹਿਲਾਂ ਦੱਸ ਮੈਨੂੰ। ਕਿਹਨੇ ਕੀ ਕੀਤਾ? ਤੂੰ ਕੀਤਾ ਹੈ? ਲੱਭ ਇੱਕ ਵਾਰ ਲੱਭ ਕੀ ਕੀਤਾ। ਮੈਂ ਨਹੀਂ ਬੂਟੇ ਗਾਏ। ਬੂਟੇ ਨਹੀਂ ਆ। ਕੱਪੜਾ ਕਿਵੇਂ ਪਾਇਆ ਤੇ? ਮੈਂ ਨਹੀਂ ਪਾਇਆ। ਹੋਰ ਕਿਹਨੇ ਪਾਇਆ? ਤੂੰ ਪਾਇਆ। ਹੋਰ ਕਿਹਨੇ ਪਾਇਆ? ਮੰਮੀ ਨੇ ਪਾਇਆ। ਤੇ ਪਤਾ ਕਿੰਨਾ ਵਧੀਆ ਇਹ ਉਹ ਹੈ, ਗਰਮੀਆਂ 'ਚ ਬਹੁਤ ਸਾਥ ਦਿੰਦੀ, ਇੰਨੀ ਪਤਲੀ ਇਹੀ ਹਵਾ ਵਿੱਚੋਂ ਆਰ ਪਾਰ ਹੁੰਦੀ ਆ। ਸੋ ਜਿਹੜੇ ਗੱਡੀ ਦੇ ਟਾਇਰ ਸੀਗੇ ਥੋੜੇ ਨਾ ਜਿਵੇਂ ਉਹ ਹੋ ਗਏ ਪਾਉਣ ਵਾਲੇ, ਮਤਲਬ ਵੀਲ ਵੀ ਆਪਾਂ ਚੇਂਜ ਕਰਾਵਾਂਗੇ। ਕਿ ਆਹ ਚੀਜ਼ਾਂ ਹੋ ਗਈਆਂ ਹਲਕੀਆਂ ਇਦਾਂ ਨਾ ਖਰਾਬ ਹੋ ਗਏ, ਕਰਾਵਾਂਗੇ ਰੋਕ ਕੇ ਥੋੜਾ ਜਿਹਾ ਚੇਂਜ। ਹਾਲੇ ਕੋਈ ਯਾਰ ਇੱਕ ਤਾਂ ਆਦੀ ਜਾਲਾ, ਆਏ ਹਾਏ ਜਾਲਾ ਲੱਗ ਗਿਆ। ਆ ਜਾ ਮੱਕੜੀ ਆ ਦੇਖਦੀ ਆ ਜਿਆਦੀ। ਇਹ ਇੱਕ ਮੈਂ ਫੋਕਸ 'ਚ ਲੈ ਕੇ ਆਉਣਾ, ਫੋਕਸ 'ਚ ਇਹਨੇ ਫੋਕਸ ਨਹੀਂ ਕਰਨਾ ਇਹਦੇ 'ਤੇ। ਆ ਦੇ ਮੇਰੇ ਮੂੰਹ ਤੇ ਲੱਗ ਗਿਆ ਡਾ ਜਾਲਾ। ਸੋ ਮੈਂ ਕਹਿ ਰਿਹਾ ਸੀ ਗੱਡੀ ਦੇ ਵੀਲ ਆਪਾਂ ਚੇਂਜ ਕਰਾਉਣ ਲੱਗੇ ਆ ਥੋੜੇ ਟਾਈਮ ਨੂੰ। ਉਹ ਦੇ ਆ ਗਈ ਚੁੰਗ ਮੁੰਗੂ। ਕੀ ਗੱਲ
ਕੀ ਗੱਲ ਕੀ ਗੱਲ ਕੀ ਗੱਲ ਕੀ ਗੱਲ ਕੀ ਗੱਲ ਕੀ ਗੱਲ ਕੀ ਗੱਲ ਕੀ ਗੱਲ ਕੀ ਗੱਲ ਕੀ ਗੱਲ ਸੋ ਇਹਦੇ ਵੱਲੋਂ ਅੱਜ ਵੀਡੀਓ ਦੀ ਐਂਡਿੰਗ ਕਹਿੰਦੀ ਜੇ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਮਿਲਦਾ ਇੱਕ ਵਧੀਆ ਵੀਡੀਓ ਨਾਲ ਟਿਲ ਦੈਨ ਬਾਏ ਬਾਏ